ইমাম জাহানুল আবেদিন, ইমাম জাহানুল আবেদিন, ইমাম জাহানুল আবেদিন কি লাগতেছে মানুষের হাতে? উচি বলো, ও পিছনই বাজাই। ইমাম জাহানুল আবেদিন কি লাগতেছে? ওনার বাকি আসো ভাই আফসার, কেউ বন্ধুরা কে আজি তুমি মেনু পছানিয়া নেই। ਮੈਂ ਤਾਂ ਸਭ ਤੋਂ ਪਹਿਲਾਂ ਤੁਹਾਡੇ ਪੱਥਰ ਮਾਰਿਆ ਸੀ ਦਮਿਸ਼ਕ ਦੇ ਬਾਜ਼ਾਰ 'ਚ, ਤੇ ਆਪ ਨੇ ਫਰਮਾਇਆ ਤੇਰਾ ਉਹ ਉਸਵਾ ਸੀ ਸਾਡਾ ਇਹ ਉਸਵਾ। ਹੁਣ ਸੁਣੋ ਸਰਦਾਰ ਦੀ ਕੀ ਸ਼ਾਨ ਹੈ। ਮੈਂ ਫਿਰ ਹਜ਼ਰਤ ਸਾਹਿਬ ਜੀ ਦਾ ਮਜ਼ਾਕ ਸੁਣਾ ਕੇ ਆਪਣੀ ਗੱਲ ਖਤਮ ਕਰਾਂਗਾ। ਦੋਸਤਾਂ ਨੇ ਗ੍ਰਾਮੀ ਮਹਿਮੂਦ ਗਜ਼ਨਵੀ ਬਹੁਤ ਵੱਡਾ ਬਾਦਸ਼ਾਹ ਹੋ ਗਿਆ। ਮੈਂ ਪਹਿਲਾਂ ਵੀ ਵਾਕਿਆ ਸੁਣਾਇਆ ਸ਼ਾਇਦ ਇੱਥੇ। ਉਹਨੇ ਐਲਾਨ ਕੀਤਾ ਆਪਣੀ ਰਿਆਇਆ ਦੇ ਵਿੱਚ ਕਿ ਹਜ਼ਰਤ ਖਿਜ਼ਰ ਅਲੈਹਿਸ ਸਲਾਮ ਦੀ ਮੈਨੂੰ ਜ਼ਿਆਰਤ ਕਰਵਾਏ, ਕੌਣ ਕਰਵਾਏਗਾ? ਬੰਦਾ ਉਤਾਰ ਚੋ ਐਸਾ ਬੰਦਾ ਹੈ ਜਿਹੜਾ ਹਜ਼ਰਤ ਖਿਜ਼ਰ ਅਲੈਹਿਸ ਸਲਾਮ ਦੀ ਜ਼ਿਆਰਤ ਕਰਵਾਏ? ਤੇ ਕੋਈ ਨਾ ਉੱਠਿਆ, ਇੱਕ ਵਿਚਾਰਾ ਮੈਡੀਕਲ ਜਾਂ ਮਸਕੀਨ ਬੰਦਾ ਸੀ, ਮਜ਼ਦੂਰ ਟਾਈਪ ਬੰਦਾ, ਬੜੀਆਂ ਗੱਲਾਂ ਕਰਦਾ ਸੀ, ਬੜੀਆਂ ਫੜਾ ਫੜਾ ਮਾਰਦਾ ਸੀ। ਉਹਨੇ ਕਹਾ ਜੀ ਮੈਂ ਜ਼ਿਆਰਤ ਕਰਾਵਾਂਗਾ। ਉਹਨੇ ਕਿਹਾ ਠੀਕ ਹੈ। ਉਹਨੇ ਕਿਹਾ ਤੂੰ ਕੌਣ? ਉਹਨੇ ਕਿਹਾ ਜੀ ਮੇਰਾ ਨਾਂ ਹੈ। ਕੀ ਕੰਮ ਕਰਨਾ? ਉਹਨੇ ਕਿਹਾ ਜੀ ਮੈਂ ਤਨਖਾਹ ਨਾ ਲੱਕੜੀ ਦਾ ਕੰਮ ਕਰਦਾ। ਉਹਨਾਂ ਨੇ ਕਿਉਂ ਨੇ ਬੰਦੇ ਨੇ ਕਿਹਾ ਜੀ ਹੁਣ ਮੈਨੂੰ ਇਹਦੇ ਵਾਸਤੇ ਚਿੱਲਾ ਕਰਨਾ ਪੈਣਾ ਹੈ ਅਤੇ ਖਿਜ਼ਰ ਅਲੈਹਿਸ ਸਲਾਮ ਦੀ ਜ਼ਿਆਰਤ ਵਾਸਤੇ, ਤੇ ਤੁਸੀਂ ਮੇਰੇ ਘਰ ਦਾ ਖਰਚਾ ਚੁੱਕੋ, ਜਾ ਕੇ ਉਹਨੂੰ ਰਾਸ਼ਨ ਪਾਣੀ ਭੇਜੋ, 6 ਮਹੀਨੇ ਲੱਗਣੇ ਨੇ। ਉਹਨੇ ਕਿਹਾ ਠੀਕ ਹੈ, ਤੂੰ 6 ਮਹੀਨੇ ਜੰਗਲ 'ਚ ਜਾ, ਤੇਰਾ ਖਾਣ ਪੀਣ ਦਾ ਬੰਦੋਬਸਤ ਵੀ ਮੇਰੇ ਜ਼ਿੰਮੇ, ਤੇਰੇ ਘਰ ਵਾਲਿਆਂ ਦਾ ਵੀ ਖਾਣ ਪੀਣ ਦਾ ਬੰਦੋਬਸਤ ਮੇਰੇ ਜ਼ਿੰਮੇ। ਅੱਛਾ ਜੀ, ਉਹ ਗਿਆ ਖੈਰ, 6 ਮਹੀਨੇ ਉਹਨੇ ਚਿੱਲਾ ਕੀਤਾ, ਵਾਪਸ ਆਇਆ। ਉਹਨੇ ਕਹਾ ਜੀ ਗਲਤੀ ਨਹੀਂ ਹੋ ਗਈ, ਮੈਨੂੰ 3 ਮਹੀਨੇ ਹੋਰ ਦੇ ਦਿਓ, ਮੇਰਾ ਚਿੱਲਾ ਪੂਰਾ ਨਹੀਂ ਹੋ ਸਕਿਆ। ਬਾਸਾ ਗੱਲ ਸਮਝੋ, ਉਹਨੇ ਕਹਾ ਜੀ ਮੇਰਾ ਚਿੱਲਾ ਪੂਰਾ ਨਹੀਂ ਹੋ ਸਕਿਆ, 3 ਮਹੀਨੇ ਹੋਰ ਦੇ ਦਿਓ। ਉਹਨੇ ਕਹਾ ਠੀਕ ਹੈ, ਦੇ ਦਿਓ। ਉਹ 9 ਮਹੀਨੇ ਬਾਅਦ ਵਾਪਸ ਆਇਆ, ਉਹ ਕਹਿਣ ਲੱਗਾ ਜੀ ਮੈਨੂੰ ਮਾਫੀ ਦਿਓ, ਮੈਂ ਮਾੜਾ ਬੰਦਾ ਵਾ, ਮੈਂ ਨਹੀਂ ਕਰ ਸਕਦਾ, ਮੇਰੇ ਹੱਥ ਚੁੱਕੇ ਨੇ। ਹਜ਼ਰਤ ਉਹ ਮਹਿਮੂਦ ਹਸਨ ਵੀ ਬੜਾ ਜਵਾਰ ਆਦਮੀ ਸੀ, ਬੜਾ ਚਪਾਰ ਕਿਸਮ ਦਾ ਬਾਦਸ਼ਾਹ ਸੀ। ਉਹਨੂੰ ਗੁੱਸਾ ਚੜ ਗਿਆ, ਉਹਨੇ ਕਿਹਾ ਕਿ ਤੂੰ ਚਵਲਾ ਮਾਰ ਗਿਆ, ਸਾਡਾ ਵਕਤ ਵੀ ਜ਼ਾਇਆ ਕੀਤਾ, ਸਾਡਾ ਇਤਕਾਦ ਵੀ ਜ਼ਾਇਆ ਕੀਤਾ, ਤੇ ਆ ਸ਼ੋਰ ਕਿਦਾ ਆਉਂਦਾ ਵੀ ਚੁੱਪ ਕਰੋ, ਮੇਰੀ ਗੱਲ ਸੁਣੋ ਗੌਰ ਨਾਲ। ਉਹਨੇ ਆਪਣੀ ਰਿਆਇਆ, ਆਪਣੇ ਸਾਰੇ ਮਸ਼ੀਰ ਇਕੱਠੇ, ਸਾਰੇ ਮਸ਼ੀਰ, ਗੱਲ ਸਮਝ ਗਿਆ, ਸਾਰੇ ਲੋਕਾਂ ਨੂੰ ਇਕੱਠਾ ਕੀਤਾ ਤੇ ਪੁੱਛਿਆ ਸਵਾਲ ਕਿ ਜੀ ਇਹਨੇ ਸਾਡਾ ਵਕਤ ਵੀ ਜ਼ਾਇਆ ਕੀਤਾ, ਸਾਡਾ ਰਾਸ਼ਨ ਵੀ ਜ਼ਾਇਆ ਕੀਤਾ, ਮਾਲੇ ਜਿਹੜਾ ਬੈਠਾ ਮਾਲ ਦਾ ਮਾਲ ਹੈ ਉਹ ਵੀ ਜ਼ਾਇਆ ਕੀਤਾ, ਦੱਸੋ ਜੀ ਕੀ ਸਜ਼ਾ ਹੈ? ਉਹ ਇੱਕ ਮਸ਼ੀਰ ਉੱਠਿਆ, ਉਹਨੇ ਕਿਹਾ ਜੀ ਇਹਨੂੰ ਕਤਲ ਨਾ ਕਰੋ, ਸਜ਼ਾ ਤਾਂ ਇਹਦੀ ਕਤਲ ਹੈ, ਲੇਕਿਨ ਤੁਸੀਂ ਇਸ ਤਰ੍ਹਾਂ ਕਰੋ ਕਿ ਇਹਦੇ ਬਾਜ਼ੂ ਵੀ ਵੱਢ ਦਿਓ ਤੇ ਲੱਤਾਂ ਵੀ ਕੱਟ ਦਿਓ। ਇਹਦੀ ਬੜੀ ਸਖਤ ਸਜ਼ਾ ਹੈ, ਇਹਨੇ ਤੁਹਾਡੇ ਨਾਲ ਪੰਗਾ ਲਿਆ, ਝੂਠ ਬੋਲਿਆ ਕਿ ਮੈਂ ਤੁਹਾਨੂੰ ਅਜੇ ਤੇ ਖਿਦਰ ਅਲੈਹਿਸ ਸਲਾਮ ਦੀ ਜ਼ਿਆਰਤ ਕਰਾਵਾਂ। ਉਹਨੇ ਕਹਾ ਤੂੰ ਬਹਿ ਜਾ, ਦੂਸਰੇ ਮਸ਼ੀਰ ਨੂੰ ਉਠਾਇਆ। ਉਹਨਾਂ ਨੇ ਕਿਹਾ ਤੇਰਾ ਕੀ ਮਸ਼ਵਰਾ? ਉਹ ਮਸ਼ੀਰ ਸੀ ਵਜ਼ੀਰ, ਉਹਨੇ ਕਿਹਾ ਸਰਕਾਰ ਇਹਨੂੰ ਕੁੱਤਿਆਂ ਦੇ ਅੱਗੇ ਸੁਣ ਦਿਓ। ਕਿਹਦੇ ਅੱਗੇ ਸੁਣ ਦਿਓ? ਕੁੱਤਿਆਂ ਦੇ ਅੱਗੇ ਸੁਣ ਦਿਓ। ਉਹਨੇ ਕਹਾ ਨਹੀਂ, ਇਹ ਤੂੰ ਹੀ ਬਹਿ ਜਾ। ਅਯਾਜ਼ ਬੈਠਾ ਸੀ ਮਹਿਮੂਦ ਗਜ਼ਨਵੀ ਦਾ ਪਿਆਰਾ ਮਹਿਬੂਬ ਹੁਦਾ, ਇਹ ਉਹੀ ਅਯਾਜ਼ ਜਿਹਨੇ ਬਾਜ਼ੀ ਇਕਬਾਲ ਨੇ ਕਿਹਾ ਇਹ ਕਿ ਸਭ ਮੇ ਖੜੇ ਹੋ ਗਏ ਮਹਿਮੂਦੋ ਅਯਾਜ਼, ਨਾ ਕੋਈ ਬੰਦਾ ਰਹਾ ਨਾ ਕੋਈ ਬੰਦਾ ਨਵਾਜ਼, ਬੰਦਾ ਉਹ ਸਾਹਬ ਉਹ ਮੁਹਤਾਜ ਉਹ ਗਨੀ ਸਭ ਇੱਕ ਹੋਏ, ਤੇਰੀ ਸਰਕਾਰ ਮੇ ਪਹੁੰਚੇ ਤਾਂ ਸਭੀ ਇੱਕ ਹੋਏ। ਇਹ ਬੜਾ ਪਿਆਰਾ ਸ਼ੇਰ ਜੁਆ ਸ਼ਿਕਵਾ ਜੁਆ ਮੇ ਸ਼ਿਕਵਾ ਦਾ ਸ਼ੇਰ ਹੈ, ਤੇ ਅਯਾਜ਼ ਖੜੇ ਹੋ ਕੇ ਕਹਿਣ ਲੱਗਾ ਬਾਬਾ ਜੀ ਇਹਨੂੰ ਮਾਫ਼ ਕਰ, ਬਾਬਾ ਜੀ ਨੂੰ ਮਾਫ਼ ਕਰ ਦਿਓ। ਤੇ ਉਹਨੇ ਵੀ ਕਿਹਾ ਜੀ ਤੈਨੂੰ ਪਤਾ ਨਹੀਂ ਲੱਗਦਾ ਉਹਨੇ ਸਾਡਾ ਇੰਨਾ ਵਕਤ ਜ਼ਾਇਆ ਕੀਤਾ? ਉਹਨੇ ਕਿਹਾ ਫਿਰ ਕੀ ਹੋ ਗਿਆ, ਤੁਹਾਡੀ ਕੋਈ ਸ਼ਾਨ ਚੀਜ਼ ਨਹੀਂ ਆ ਰਹੀ? ਤੁਹਾਡਾ ਏਡੀ ਵੱਡੀ ਸਲਤਨਤ ਅਫਗਾਨਿਸਤਾਨ ਤੋਂ ਲੈ ਕੇ ਸ੍ਰੀਲੰਕਾ ਤੱਕ, ਪੂਰੇ ਹਿੰਦੁਸਤਾਨ ਤੱਕ ਤੁਹਾਡੀ ਬਾਦਸ਼ਾਹੀ, ਤੁਹਾਡੀ ਤੁਹਾਡੇ ਬੈਤੁਲ ਮਾਲ 'ਚ ਕਮੀ ਆ ਗਈ, ਤੁਹਾਡੀ ਰੋਟੀਆਂ 'ਚ ਤੁਹਾਡੇ ਲੰਗਰ 'ਚ ਕਮੀ ਆ ਗਈ, ਇਹਨੂੰ 6 ਮਹੀਨੇ 9 ਮਹੀਨੇ 8 ਮਹੀਨੇ ਘਰ ਰੋਟੀ ਖਵਾਈ, ਤੁਹਾਡੇ 'ਚ ਕੀ ਕਮੀ ਆ ਗਈ? ਲੇਕਿਨ ਉਹ ਨਾ ਮੰਨਿਆ ਮਹਿਮੂਦ ਗਜ਼ਨਵੀ। ਅੱਛਾ ਉਹ ਮਹਿਫਲ ਲੱਗੀ ਸੀ ਦੋਸਤੋ, ਬੜਾ ਪਿਆਰਾ ਵਾਕਿਆ, ਉਹ ਮਹਿਫਲ ਲੱਗੀ ਸੀ, ਇੱਕ ਬਾਬਾ ਜੀ ਬੈਠੇ ਸੀ, ਬੜੀ ਨੂਰਾਨੀ ਚਿਹਰੇ ਵਾਲੇ, ਸਫੇਦ ਦਾੜੀ, ਪੱਗ ਬੰਨੀ ਅੱਖਾਂ ਦੀ ਤਰ੍ਹਾਂ, ਬੜੇ ਖੂਬਸੂਰਤ ਵੱਜੀ ਹੋਈ ਸ਼ਕਲ ਵੱਜੀ ਤੇ ਬੜੇ ਸ਼ਕੀਲ ਆਦਮੀ। ਮਹਿਮੂਦ ਗਜ਼ਨਵੀ ਉਹ ਬਾਬਾ ਜੀ ਨੂੰ ਕਹਿੰਦਾ ਹੈ ਕਿ ਬਾਬਾ ਜੀ ਤੁਸੀਂ ਮੈਨੂੰ ਬੜੇ ਦਾਨਿਸ਼ਵਰ ਲੱਗ ਰਹੇ ਹੋ, ਤੁਸੀਂ ਨਹੀਂ ਕੋਈ ਜਵਾਬ ਦਿੱਤਾ, ਮਸ਼ਵਰਾ ਦਿੱਤਾ, ਇਹ ਬੰਦੇ ਦਾ ਅਸੀਂ ਕੀ ਸਲੂਕ ਕਰੀਏ, ਤੁਸੀਂ ਖੜੇ ਹੋ ਕੇ ਗੱਲ ਕਰੋ। ਉਹ ਬਾਬਾ ਜੀ ਖੜੇ ਹੋ ਗਏ ਅੱਲਾ ਵਾਲੇ, ਬੜੇ ਦਰਵੇਸ਼ ਆ, ਤੇ ਉਹ ਬਾਬਾ ਜੀ ਕਹਿਣ ਲੱਗੇ ਦੇਖੋ ਬਾਦਸ਼ਾਹ ਸ਼ਾਮਤ ਮੇਰੀ ਇੱਕ ਗੱਲ ਯਾਦ ਰੱਖਣਾ, ਬੰਦਾ ਜਿਸ ਖਸਲਤ ਦਾ ਹੁੰਦਾ ਨਾ ਉਹੀ ਮਸ਼ਵਰਾ ਦਿੰਦਾ, ਜਿਸ
بندے دے اچھی خصلت ہے وہ اچھا مشورہ دے گا, جس بندے دی گندی خصلت ہے, فیشن ناک خصلت ہے, متفحش عادت ہے, وہ اپنی عادت دے مطابق مشورہ دیتا ہے. تانو پتا ہے اے جنہیں تانو مشورہ دیتا ہے کہ بازو بھی کٹ دو لتاں بھی کٹ دو, ایک صاحب ہے ایک سائی ہے, یہ سارا دن کام بھی کٹنا مر رہا ہے. آج جنہیں تانو مشورہ دیتا ہے کہ کتے بھی پا دو, یہ تانے کتے نو ہوتا ہے, تو تانو پتا ہے ایاز تے سید زیادہ ہے, انہیں پھر اپنی خصلت کے مطابق ہی مشورہ دے رہا ہے. انہیں کیا معاف کر دو, انہیں کیا معاف کر دو, کیوں یہ تے بڑے امام حسین نے زین العابدین نے واقعہ کربلا کا بدلہ لیا ہی نہیں, شہزادے گرام کی حکومت میں نہیں مکہ مدینہ چاہتے, یمن میں سید زیادہ حکومت چاہ رہے, لیکن واقعہ کربلا یزیدی اور آل کو بدلہ نہیں لیا, تو پھر یہ خصلت چنگی ہوئی یا وہ کتے آنے چنگی ہوئی. محمود غزنوی کہنا تو سید ہے ایاز, تو سر بسے ہیں تو اہل بیت رسول اللہ, تو ایاز نے کیا جی اے بابا جی نے میرا راز کھول دیتا ہے اور میں بھی انہوں نے راز کھول لگا کہ اے ہی حضرت خضر اللہ السلام اے جنہوں نے میرے کیا نا اے ہی حضرت خضر اللہ السلام. تو دوستو صدار کا شیوہ ہی معاف کرنا ہے بابا ہی سرکار نو جڑا بندہ ہو پاول کی ناس ہو علاقے دا بیاری دے کولے کے علاقہ اٹھو دا رہنا بڑا سو بندہ انہیں زہر دیتا وہ باہر نکلیا تے بابا حضور نے فرمایا جس بندے نے اینو کچھ کیا کیونکہ لوگوں کو پتہ لگ گیا سی نا کہ ساڈے سرکار نو زہر دے کے آیا تے آپ نے فرمایا جنہیں اس بندے نو کچھ کیا وہ قیامت تک کرما والا شریف نہ بنے. تے پھر بیبی جی پاک دا عصمہ ویکھ لو وہ بدبخت جڑے انہوں نے تنگ کرتے سن انہوں نے گھر نو وڈے مارتے سن انہوں سب نو معاف کر کے اپنے چوکٹ تے بٹھایا ہوا. دوستو صدار کا شیوہ ہی معاف کرنا, میرے بڑے پیر صاحب کی مثال لے لو حضور کی بلا پیر صاحب خلیل اللہ مانچستی صاحب انہوں نے کتے رشتے دار انہوں نے تنگ کرتے ہیں انہوں نے گندے خلیج رشتے دار انہوں نے نانے میں تلے ایسا کہتا میں اپنے چھتے انہوں نے تنگ کرتے ہیں لیکن وہ اتنے رحیم کریم تے معافی معاف کرنے والے نے وہ پھر بھی گلے نہ لاؤ دیں وہ پھر بھی آپ رحیم کریم ہی ہونے دیں. دوستو امام حسین کی نسبت کل قیامت والے دن کام آئے گی. حضرت صاحب بیٹھے سن نا کرما والے تھے آپ نے فرمایا بیلیو سن لو مولا علی شیر خدا تے حسن تے حسین انہاں نے پیار کرنے والے دی وکھری لین لگنی قیامت والے دن. آپ سب بولتے ہوتے سر ایک آخری واقعہ آپ سب تاڈے نال والد صاحب نے بیان کیتا سی وہ بیان کر کے میں اجازت چاہاں گا کہ وہ ایک اللہ والے سن نا ہم سنیں ذرا گل غور نال وہ اللہ والے سے صاحب نظر پڑے درویش صوفی ولی اللہ کی نام سی نا اگر آئے نہیں تو میں دس گفت انہوں نے انہوں نے کوئی ایک بندہ رہنا سی بڑی آتا خدمت کرتا سا خدمت کرتا سا تو وہ بندے نے ایک رات آپ دے پیر پھڑ لے مرید نے پیر دے کہ جی منو کچھ نماز ہو منو کچھ عطا کرو آپ نے توجہ فرمائی ہوئے ہوتے نگاہ فرمائی تے نگاہ فرمائی تے وہ بھی سارے حجابات اٹھ گئے سارا جہان روشن ہو گیا وہ بندہ بطن چھوٹا سی فیض ہوتا پہ گیا وہ کمالات ماحول لگ پیا اپنی کرامتا کل مر جانا وہ فلانے تاہور چلے تو نہ جائی تیرا جی ایکسیڈنٹ ہو جانا وہ فلانی بیوی کھلوتی ہے وہ گھر فلاں دن چوری ہو جانی تو لوگوں نے وہ شکایت لائی اللہ والے پیر صاحب نے کہ سرکار یہ تو بڑے پٹھے کام کرتا ہے یہ گل نہیں صحیح آپ نے انہوں بلایا انہوں نے کہا بیٹا میں تینوں فیض اس کر کے نہیں دیتا کہ تُو اپنی کرامتا ماحول لگ پائے اپنے آپ نے ظاہر کرائے اللہ والے آتا تھے حضور بابا صاحب نے فرمایا درویشی نہ ہی پردہ پوشیدہ ہے اپنے آپ کو چھپا کے رکھنا بابا سرکار فرمایا تھا بیلیو اللہ دا سچا ولی اپنی ولایت اس طرح چھپاتا ہے جویں کنواری لڑکی خدا نہ خواستہ حمل ہو جائے تو حمل چھپاتی اس طرح چھپائی جاتی ہے ولایت تو تو کدھر ظاہر کر دینا ہے وہ کو کہنا جی اب ہم میں وہ بات نہیں اب ہمارے پاس بھی بہت بڑا مقام ہے انہوں نے کہا چنگا پھر وہ اللہ نے ولی نے نظر پائی کہ سارا مقام سلب کر دیا سارا مقام سلب کر دیا جو انہوں مقام دیتا سی نا سارا مقام سلب کر دیا تے خیر وہ بندہ فوت ہو گیا تھے وہ سارا چہرہ کالا ہو گیا
ਉਹਦੇ ਬੱਚਿਆਂ ਨੇ ਉਹਦੇ ਕਮਰੇ ਚ ਉਹਨੂੰ ਬੰਦ ਕਰਕੇ ਕੁੰਡੀ ਲਾ ਦਿੱਤੀ ਤੇ ਪੀਰ ਸਾਹਿਬ ਦੇ ਪੀਰ ਉਹ ਅੱਲਾ ਦੇ ਬਲੀ ਜਿਹੜੇ ਸਨ ਸਾਹਿਬੇ ਨਜ਼ਰ ਉਹਨਾਂ ਦੇ ਕਦਮੀ ਆ ਕੇ ਪੈ ਗਏ ਕਿ ਸਾਡੇ ਮਾਲਕ ਸਾਹਿਬ ਦਾ ਚਿਹਰਾ ਕਾਲਾ ਹੋ ਗਿਆ ਮਿਹਰਬਾਨੀ ਫਰਮਾਓ ਉਹਨਾਂ ਨੂੰ ਮਾਫ਼ੀ ਦਿਓ ਉਹਨੇ ਕਿਹਾ ਨਹੀਂ ਇਹਨੂੰ ਮਾਫ਼ੀ ਨਹੀਂ ਹੋ ਸਕਦੀ ਇਹਨੇ ਸਾਡਾ ਦਿਲ ਬਹੁਤ ਦੁਖਾਇਆ ਹਸੈਨ ਸਾਹਿਬ ਸਮਝ ਆ ਰਹੀ ਕਿ ਨਹੀਂ ਇਹ ਮਾਸਟਰ ਸਾਹਿਬ ਨੂੰ ਹਾਜ਼ਰ ਜਾ ਕੇ ਵਾਕਿਆ ਸਮਝਾਉਣਾ ਜੇ ਕਿਉਂਕਿ ਇਹਦੇ ਨਾਲ ਵੀ ਇਹੀ ਹੋਣ ਲੱਗਾ ਬੱਚਾ ਸੁਣਾ ਗੱਲ ਸੁਣਾ ਉਹਨੇ ਕਿਹਾ ਇਹਨੇ ਮੇਰਾ ਦਿਲ ਬਹੁਤ ਦੁਖਾਇਆ ਇਹਨੇ ਸੂਫੀਆ ਔਲੀਆ ਦਾ ਜਿਹੜਾ ਫਿਕਰ ਹੈ ਫਿਕਰ ਤੇ ਦਰਸ ਉਹਦੇ ਉੱਚ ਦੇ ਖਿਲਾਫ ਕੰਮ ਕੀਤਾ ਮੈਂ ਮਾਫੀ ਨਹੀਂ ਹੋਣਾ ਉਹ ਬੱਚੇ ਉਹਦੇ ਸਨ ਚਾਰ ਬੇਟੇ ਕਿੰਨੇ ਉਹ ਚਾਰੇ ਬੇਟੇ ਹਜ਼ਰਤ ਸਾਹਿਬ ਦੇ ਮੁਰੀਦਾਂ ਕੋਲ ਚਲੇ ਗਏ ਹਰ ਮੁਰੀਦ ਦੀ ਸਿਫਾਰਿਸ਼ ਪੁਆਈ ਲੇਕਿਨ ਬਾਬਾ ਜੀ ਨਾ ਮੰਨੇ ਉਹ ਅੱਲਾ ਵਾਲੇ ਉਹਨਾਂ ਦਾ ਮੁਰੀਦ ਸੀ ਜਿਹਦਾ ਨਾਂ ਸੀ ਅਲੀ ਮੁਹੰਮਦ ਖਾਨ ਉਹ ਅਲੀ ਮੁਹੰਮਦ ਖਾਨ ਜਿਹੜਾ ਵੀਡੀਓ ਉਹ ਬੜਾ ਜਾਗੀਰਦਾਰ ਤੇ ਬੜਾ ਅਮੀਰ ਆਦਮੀ ਸੀ ਬੜਾ ਜ਼ਮੀਨਦਾਰ ਹੁੰਦਾ ਸੀ ਉਹ ਆਇਆ ਤੇ ਆ ਕੇ ਮਾਫ਼ੀ ਮੰਗੀ ਤੇ ਉਹ ਬਾਬੇ ਕਹਿਣ ਲੱਗੇ ਖਾਨ ਸਾਹਿਬ ਤੁਹਾਨੂੰ ਨਹੀਂ ਆਉਣਾ ਚਾਹੀਦਾ ਸੀ ਮੈਂ ਤੁਹਾਡਾ ਨਹੀਂ ਆਖਿਆ ਮੋੜ ਸਕਦਾ ਤੁਹਾਡੀ ਸਿਫਾਰਿਸ਼ ਨਹੀਂ ਮੋੜ ਸਕਦਾ